500 ਦੋ ਮਕਈ ਦੀਆਂ ਰੋਟੀਆਂ ਸਾਗ ਦੀ ਪਲੇਟ ਮੱਖਣ ਤੇ ਅਚਾਰ ਓਹੋ ਨਾਲ ਐਡੀ ਸੋਹਣੀ ਕੁੜੀ ਵੇਖਣ ਨੂੰ ਤੂੰ ਕਰੇ ਸਹਿਰ ਨਹੀਂ ਆ ਨਹੀਂ ਤੇ ਲੋਕਾਂ ਨੇ ਕਹਿਣਾ ਜਾਦੂ ਟੂਣੇ ਕਰ ਮੈਂ ਸਟੱਡੀ ਵੀ ਕਰ ਰਹੀ ਬੀਬੀਏ ਮਾਰਕੀਟਿੰਗ ਐਂਡ ਫਾਈਨੈਂਸ ਕਰ ਰਹੀ ਹਾਂ ਦੂਸਰਾ ਉਸ ਤੋਂ ਇਲਾਵਾ ਸਾਡਾ ਪਰਮਨੈਂਟ ਸਟਾਲ ਹੈ ਇੱਥੇ ਲੋਕ ਵਿਰਸਾ ਦੇ ਵਿੱਚ ਤਕਰੀਬਨ 1 ਸਾਲ ਹੋ ਗਿਆ ਸਾਨੂੰ ਹਾਂਜੀ ਜਸਟ ਕਿਡਿੰਗ ਜਸਟ ਕਿਡਿੰਗ ਹੋ ਰਹੀ ਹੈ ਕਿਡਿੰਗ ਕਿਡਿੰਗ ਚ ਵੇਖੋ ਲੋਕਾਂ ਨੂੰ ਇੰਨੇ ਮਜ਼ੇ ਮਜ਼ੇ ਦੇ ਕਿਡਿੰਗ ਚ ਕਿਡਸ ਆ ਗਏ ਨੇ ਇੱਥੇ ਇੰਟਰਵਿਊ ਕਿੰਨੀ ਉਮਰ ਤੁਹਾਡੀ ਐ ਪੁੱਛਣ ਵਾਲਾ ਸਵਾਲ ਹੈ ਨਹੀਂ ਮੂੰਹ ਤੇ ਕੀ ਲਾਇਆ ਜੋ ਤੂੰ ਲਾਇਆ ਉਹ ਕਿਹੜੀ ਜਗ੍ਹਾ ਜਿੱਥੇ ਉਹ ਕੀ ਹੈ ਸਵਾਲ ਕਈ ਦੀ ਰੋਟੀ ਵੀ ਹੈ ਬੇਟਾ ਇਹਨਾਂ ਦੀ ਮੈਨੂੰ ਲੱਗਿਆ ਉਹ ਕਿਹੜੀ ਜਗ੍ਹਾ ਜਿੱਥੇ ਮਕਈ ਦੀ ਰੋਟੀ ਮਿਲਦੀ ਹੈ ਦੱਸੋ ਤੇਰੀ ਲਾਈਟ ਬੰਦ ਹੋ ਗਈ ਉਹਨਾਂ ਦੀ ਵੀ ਹੋ ਗਈ ਲੋਡ ਸ਼ੈਡਿੰਗ ਹੋ ਗਈ ਨਾ ਆਹੋ ਇਹਨੂੰ ਵੇਖ ਕੇ ਹੁੰਦੀ ਮੈਂ ਦੱਸ ਹੁੰਦੀ ਇਹ ਕਿਹੜੀ ਚੀਜ਼ ਹੈ ਜਿਹੜੀ ਪਾਣੀ ਜਾ ਕੇ ਖਾ ਸਕਦੇ ਹੈ ਹੈ ਉਹ ਕਿਹੜੀ ਚੀਜ਼ ਹੈ ਜਿਹੜੀ ਪਾਣੀ ਜਾ ਕੇ ਖਾ ਸਕਨੇ ਖੁਸ਼ਕੀ ਤੇ ਰਹਿ ਕੇ ਨਹੀਂ ਖਾ ਸਕਦੇ ਆ ਗਿਆ ਯਾਰ ਬਸ ਠੀਕ ਹੈ ਮਜ਼ਮੂਨ ਨਹੀਂ ਪੁੱਛਿਆ ਸੀ ਮੈਂ ਬੜਾਪੇ ਜਾ ਕੇ ਸੋਚਾਂ ਆਂਦੀਆਂ ਜਵਾਨੀ ਕਿਹੜੀ ਸੋਚਣ ਦੀ ਹੁੰਦੀ ਮਿੰਦਾ ਸਰ ਓ ਅੱਲਾ ਕੋਈ ਇਹਨੂੰ ਵੇਖ ਕੇ ਜੁਗਤ ਆ ਰਹੀ ਹੋ ਸਾਡੇ ਕੈਮਰਾਮੈਨ ਨੂੰ ਵੇਖ ਕੇ ਨਹੀਂ ਨਹੀਂ ਉਹ ਵਿਚਾਰਾ ਮਸੂਮ ਜਿਹਾ ਕਿਉਂ ਜੁਗਤਾਂ ਖਾਂਦੇ ਪਏ ਉਹਨੂੰ ਪਹਿਲੇ ਖਾ ਜੁਗਤਾਂ ਖਾ ਕੇ ਪਾਟੇ ਨਾਲ ਆਇਆ ਹੋਰ ਕੁਝ ਪੁੱਛਣਾ ਬਹੁਤ ਹੋ ਗਿਆ ਜਿੰਨੀ ਹੋਈ ਬਥੇਰੀ ਨਹੀਂ ਵੈਸੇ ਤੁਹਾਡੇ ਨਾਲ ਆਹੋ ਵੈਸੇ ਇੰਨੀ ਵੀ ਨਹੀਂ ਹੋਈ अच्छा तो गाइस देखो बहुत ही अच्छे मकई दा पराठा बन रहा है दानी पराठा ही कहंदे होने अन्नू मकई दी रोटी हुंदी है घ्यो लग जाए तो पराठा ही हुंदा ना ते देखो किस तरह बना रहे कितनी मेहनत कर रहे ने ऐ है पंजाबी कल्चर दा पंजाब दा खाना 260 दो रोटियां कह रहे हैं जादू टोने कर कदों शुरू किया तकरीबन 1 साल हो गया 1 साल हो गया जी ਹੋਰ ਵੀ ਇੰਨੇ ਕੰਮ ਸੀ ਆਹੀ ਕਿਉਂ ਚੂਜ਼ ਕੀਤਾ ਬਸ ਦਿਲ ਦੀ ਗੱਲ ਹੁੰਦੀ ਹੈ ਨਾ ਦਿਲ ਦੀ ਗੱਲ ਹੁੰਦੀ ਇਹ ਤੇ ਸਲਾਨਾ ਹੈ ਨਾ ਮੇਲਾ ਇਸ ਤੋਂ ਇਲਾਵਾ ਫਿਰ ਕੀ ਕਰਦੇ ਹੋ ਮੈਂ ਸਟੱਡੀ ਵੀ ਕਰ ਰਹੀ ਬੀਬੀਏ ਮਾਰਕੀਟਿੰਗ ਐਂਡ ਫਾਈਨੈਂਸ ਕਰ ਰਹੀ ਹਾਂ ਦੂਸਰਾ ਉਸ ਤੋਂ ਇਲਾਵਾ ਸਾਡਾ ਪਰਮਨੈਂਟ ਸਟਾਲ ਹੈ ਇੱਥੇ ਲੋਕ ਵਿਰਸਾ ਦੇ ਵਿੱਚ ਤਕਰੀਬਨ 1 ਸਾਲ ਹੋ ਗਿਆ ਸਾਨੂੰ ਹਾਂਜੀ ਇਹ ਸਟੱਡੀ ਸ਼ਾਮਲ ਹੈ ਹੈ ਇਹ ਵੀ ਸਟੱਡੀ ਸ਼ਾਮਲ ਹੈ ਇਹ ਜੱਦੀ ਪੁੱਛਦੀ ਹੈ ਜੱਦੀ ਪੁੱਛਦੀ ਹੈ ਨਹੀਂ ਨਹੀਂ ਜਸਟ ਕਿਡਿੰਗ ਜਸਟ ਕਿਡਿੰਗ ਹੋ ਰਹੀ ਹੈ ਕਿਡਿੰਗ ਕਿਡਿੰਗ ਚ ਵੇਖੋ ਲੋਕਾਂ ਨੂੰ ਇੰਨੇ ਮਜ਼ੇ ਮਜ਼ੇ ਦੇ ਕਿਡਿੰਗ ਚ ਕਿਡਸ ਆ ਗਏ ਨੇ ਇੱਥੇ ਇੰਟਰਵਿਊ ਨਹੀਂ ਮੈਂ ਬੱਚਾ ਤਾਂ ਨਹੀਂ ਲੱਗਦੀ ਵੈਸੇ ਕਿਸੇ ਦਾ ਗਵਾਚਾ ਬੱਚਾ ਤੁਸੀਂ ਵੀ ਲੱਗ ਰਹੇ ਹੋ ਅੱਛਾ ਹਾਂ ਕਿੰਨੀ ਉਮਰ ਤੁਹਾਡੀ ਤਾਜ਼ੇ ਲੱਭੇ ਲੱਗਦੇ ਹੋ ਨਹੀਂ ਕਿੰਨੀ ਉਮਰ ਤੁਹਾਡੀ ਐ ਪੁੱਛਣ ਵਾਲਾ ਸਵਾਲ ਹੈਗਾ ਨੋ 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 ਨਹੀਂ ਮੂੰਹ ਤੇ ਕੀ ਲਾਇਆ ਜੋ ਤੂੰ ਲਾਇਆ ਫਿਰ ਹੋਈ ਹੂੰ ਬੁੱਲਾਂ ਤੇ ਕੀ ਲਾਇਆ ਦੱਸਾ ਦੱਸ ਦੋ ਨਾਜ਼ਰੀਨ ਨਾਜ਼ਰੀਨ ਹਾਜ਼ਰੀਨ ਇੰਨੇ ਸੋਹਣੇ ਕਿਉਂ ਨੇ ਮੇਕਅਪ ਤੇ ਨਹੀਂ ਕੀਤਾ ਮੇਕਅਪ ਤੋਂ ਬਗੈਰ ਅੱਜ ਕੱਲ ਕੋਈ ਹੈਗਾ ਆਪਣੀ ਆਪਣੀ ਐਗਜ਼ਾਮਪਲ ਲੈ ਲਓ ਹੁਣ ਨਹੀਂ ਮੈਂ ਵੀ ਥੋੜਾ ਥੋੜਾ ਹੀ ਕਰਨੀ ਹਾਂ ਮੈਂ ਵੀ ਥੋੜਾ ਥੋੜਾ ਹੀ ਕੀਤਾ ਥੋੜਾ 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 ਚਲੋ ਅੱਛੀ ਗੱਲ ਹੈ ਨਾ ਖਾਂ ਲੈ ਆਵੇ ਪਰ ਮੈਨੂੰ ਇਹ ਦੱਸੋ ਉਹ ਕਿਹੜੀ ਜਗ੍ਹਾ ਜਿੱਥੇ ਉਹ ਕੀ ਹੈ ਸਵਾਲ ਮੈਨੂੰ ਲੱਗਿਆ ਉਹ ਕਿਹੜੀ ਜਗ੍ਹਾ ਜਿੱਥੇ ਮਕਈ ਦੀ ਰੋਟੀ ਮਿਲਦੀ ਹੈ ਦੱਸੋ ਤੇਰੀ ਲਾਈਟ ਬੰਦ ਹੋ ਗਈ ਉਹਨਾਂ ਦੀ ਵੀ ਹੋ ਗਈ ਲੋਡ ਸ਼ੈਡਿੰਗ ਹੋ ਗਈ ਨਾ ਆਹੋ ਇਹਨੂੰ ਵੇਖ ਕੇ ਹੁੰਦੀ ਮੈਂ ਦੱਸ ਹੁੰਦੀ ਆ ਜੀ ਆ ਯਾਰ ਬਸ ਠੀਕ ਹੈ ਮਜ਼ਮੂਨ ਨਹੀਂ ਪੁੱਛਿਆ ਸੀ ਮੈਂ ਦੇ ਲੈ ਰੋਟੀ ਦੇਣੀ ਹੈ ਇਜਾਜ਼ਤ ਇਜਾਜ਼ਤ ਹੈ ਕਰ ਲੋ ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਪਾਣੀ ਜਾ ਕੇ ਖਾ ਸਕਦੇ ਹੈ ਹੈ ਕਿਹੜੀ ਚੀਜ਼ ਹੈ ਜਿਹੜੀ ਪਾਣੀ ਜਾ ਕੇ ਖਾ ਸਕਨੇ ਖੁਸ਼ਕੀ ਤੇ ਰਹਿ ਕੇ ਨਹੀਂ ਖਾ ਸਕਦੇ ਹੈ ਮੱਛੀ ਮੁੱਛੀ ਹੋਣੀ ਹੈ ਮੱਛੀ ਦੇ ਰਹਿ ਕੇ ਨਹੀਂ ਖਾ ਸਕਦੇ ਆ वैसे ज़ेन ते ज़ोर पाओ थोड़ा गया ये पकड़ो यार बहुत ज़ेन ते ज़ोर पा के मैं कई दी रोटी बना रही होर ना ज़ोर पवा फिर भी थोड़ा यही सोच ले हां इतना पढ़ा लिखिया बंदा उम्र कोई नहीं हुन बस हुन की बुढ़ापा ब्याह नहीं कराया बुढ़ापे जाके सोचा आंदी है जवानी केड़ी सोचन दी हुंदी मिंदा सर अल्लाह सोचा पर फिर भी सोच नो केड़ी चीज है जेड़ी पानी जाके खा सकते पता नहीं यार ए तू तुसी दस ते मायूसी तुसी दस दो ओ गोता सॉरी हाय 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 वो पानी से जाके खा सकता अच्छा साग नहीं नहीं साग तो नहीं था आंटी नहीं सी साग नहीं सी नहीं सीगा ठीक है फिर भी दे दो नहीं सीगा कोई नहीं पानी नाल दे दो अच्छा ओ पानी जाके खा लेना ਗੋਤੇ ਤੋਂ ਇਲਾਵਾ ਵੀ ਚੀਜ਼ਾਂ ਜਿਹੜੀਆਂ ਪਾਣੀ 'ਚ ਵੀ ਖਾਦੀਆਂ ਜਾ ਸਕਦੀਆਂ ਬਬਲ ਦਾ ਟੇਮ ਜਾ ਸਕਦੇ ਹੋ ਹਾਂ ਬਿਲਕੁਲ ਸਹੀ ਕਿਹਾ ਕੋਈ ਇਹਨੂੰ ਵੇਖ ਕੇ ਜੁਗਤ ਆ ਰਹੀ ਹੋ ਸਾਡੇ ਕੈਮਰਾਮੈਨ ਨੂੰ ਵੇਖ ਕੇ ਨਹੀਂ ਨਹੀਂ ਉਹ ਵਿਚਾਰਾ ਮਸੂਮ ਜਿਹਾ ਕਿਉਂ ਜੁਗਤਾਂ ਖਾਂਦੇ ਪਏ ਉਹਨੂੰ ਪਹਿਲੇ ਖਾ ਜੁਗਤਾਂ ਖਾ ਕੇ ਪਾਟੇ ਨਾਲ ਆਇਆ ਹਾਂ ਇਹ ਢੋਲ ਜਿਹੜਾ ਪਾੜ ਰਿਹਾ ਹਾਂ ਬਸ ਆਹੀ ਸਮਝੋ
ਯਾਰ ਫਿਰ ਵੀ ਕੁਛ ਇੱਕ ਦਾ ਜੁਗਤ ਹੋ ਗਈ ਨਾ, ਹੋਰ ਕਿਹੜੀ ਜੁਗਤ ਹੁੰਦੀ ਹੈ? ਨਹੀਂ ਇਹ ਤਾਂ ਮੂੰਹ ਨੂੰ ਵੇਖ ਕੇ ਤੇ ਡਿਜ਼ਾਈਨ ਨੂੰ ਵੇਖ ਕੇ ਕੁਛ ਕਹੋ ਨਾ। ਨਹੀਂ ਮੂੰਹ ਨੂੰ ਵੇਖ ਕੇ ਰਹੇ ਨੇ ਨਾ। ਬਹੁਤ ਮਾਸ਼ਾਅੱਲਾ ਤੁਹਾਡੇ ਵਾਂਗੂ, ਪਤਾ ਨਹੀਂ ਕਿਵੇਂ ਝੂਠ ਬੋਲਦੇ ਤੁਹਾਡੇ ਵਾਂਗੂ। ਫਿਰ ਠੀਕ ਆ, ਸਾਡਾ ਆਪਣਾ ਹੀ ਆ। ਤੁਸੀਂ ਕੁਛ ਕਹਿਣਾ? ਬਹੁਤ ਹੋ ਗਿਆ, ਜਿੰਨੀ ਹੋਈ ਬਥੇਰੀ ਨਹੀਂ ਵੈਸੇ ਤੁਹਾਡੇ ਨਾਲ, ਇੰਨੀ ਵੀ ਨਹੀਂ ਹੋਈ। ਅੱਛਾ ਕਿੰਨੇ ਦੀ ਆ ਰੋਟੀ? ਇਹ 100 ਰੁਪਏ ਦੀ, ਤੇ ਨਾਲ ਸਾਗ ਦੀ ਕੋਲੀ। ਸਾਗ ਦੀ ਕੋਲੀ? ਸਾਗ ਦੀ ਕੋਲੀ ਜਿਹੜੀ ਤੇਰੇ ਲਈ ਫ੍ਰੀ। ਅੱਲਾ ਕਿੰਨੇ ਦੀ ਆ ਫਿਰ ਵੀ? 500 ਦੀ ਇਹ, 500 ਦੋ ਮਕਈ ਦੀਆਂ ਰੋਟੀਆਂ, ਸਾਗ ਦੀ ਪਲੇਟ, ਮੱਖਣ ਤੇ ਅਚਾਰ। ਓਹੋ ਨਾਲ ਐਡੀ ਸੋਹਣੀ ਕੁੜੀ ਵੇਖਣ ਨੂੰ। ਹਾਏ ਸਾਹਮਣੇ ਵੇਖੋ ਨਜ਼ਾਰਾ ਆਂਦਾ, ਐਡੀ ਪਿਆਰੀ ਕੁੜੀ। ਅੱਛਾ ਮਾਸ਼ਾਅੱਲਾ ਮਾਸ਼ਾਅੱਲਾ, ਬਹੁਤਾ ਵੇਖਦਾ ਹੋਣਾ ਇਹਦਾ ਤੇ। ਨਹੀਂ ਤੂੰ ਉਧਰ ਵੇਖੇ ਅੰਕਲ ਕਾਲੇ ਕਾਲੇ, ਉਹਨਾਂ ਦਾ ਕੱਖ ਨਹੀਂ ਵੇਖ ਰਿਹਾ। ਅੱਛਾ ਕਿਹਾ ਮੈਨੂੰ 2 ਮਿੰਟ ਖਿਲਾਰ ਲਓ। ਆਏ ਹਾਏ ਤੇ ਖੜੇ ਹੋ ਜਾਣਾ ਸੀ, ਕੀ ਹੋ ਗਿਆ? ਹੈ ਕਿਸੇ ਦਾ ਭਲਾ ਹੋ ਜਾਂਦਾ, ਕਰਕੇ ਆਈ ਆ ਇੱਕ ਦੋ ਦਾ ਭਲਾ। ਅੱਛਾ ਚਲੋ ਅੱਛੀ ਗੱਲ, ਚਲੋ ਠੀਕ ਹੈ। ਥੈਂਕ ਯੂ ਸੋ ਮਚ, ਬਹੁਤ ਹੀ ਅੱਛਾ ਲੱਗਿਆ, ਬਹੁਤ ਹੀ ਅੱਛੀ ਇਹਨਾਂ ਦੀ ਨੇਚਰ ਹੈ ਤੇ ਪੰਜਾਬੀ ਕਲਚਰ ਤੇ ਹੈ, ਆਈ ਲਵ। ਤੇ ਫਿਰ ਕੁੜੀ ਪੰਜਾਬਣ ਹੋਏ ਤੇ ਦਿਲ ਆ ਹੀ ਜਾਂਦਾ, ਕਿਉਂ ਨਹੀਂ। ਲਵ ਯੂ ਹੋ ਗਿਆ, ਥੈਂਕ ਯੂ ਹੋ ਗਿਆ, ਸਾਨੂੰ ਵੀ ਹੋ ਗਿਆ। ਥੈਂਕ ਯੂ ਸੋ ਮਚ।